ਤਨ ਬਾਹਰ ਦਾ ਨਜ਼ਾਰਾ ਵਖਾਉਨੇ ਫਿਰ ਸ੍ਰੀ ਮਹਿਰਾਨੀ ਸਹੀ ਗੱਲ ਆਹ ਇੱਕ ਪਾਰਟੀ ਦੇ ਵਿੱਚ ਕੱਪੜੇ ਕੋਈ ਧੋਣ ਵਾਲੇ ਆ ਵੀ ਪਏ ਆ ਤੇ ਅੱਧੇ ਵਿੱਚ ਛੋਟਾ ਦਿੱਤੇ ਨੇ ਤੇ ਹੁਣ ਆ ਵੀ ਵਿੱਚ ਛੋਟ ਮੇਰੇ ਕੋਲ ਹੋ ਜੀ ਛੋਟ ਤੇ ਹੌਸਲਾ ਹੈ ਹੀ ਨਹੀਂ ਟੁੱਟ ਕੇ ਪੈ ਹਾਂਜੀ ਸਤਿ ਸ੍ਰੀ ਅਕਾਲ ਜੀ ਹੋਰ ਕਿਵੇਂ ਸਾਰੇ ਠੀਕ ਠਾਕ ਅੱਜ ਦਾ ਵਲੋਗ ਆ ਘਰ ਦੇ ਘਰੇਲੂ ਕੰਮ ਤੁਹਾਨੂੰ ਮੈਂ ਇੱਕ ਗੱਲ ਦੱਸਾਂਗੀ ਵੀ ਮੈਂ ਨਾ ਦੋ ਦਿਨ ਹੋ ਗਏ ਮੇਰੇ ਈਅਰਿੰਗ ਨਹੀਂ ਲੱਭਦੇ ਪਏ ਡਾਇਮੰਡ ਦੇ ਅਤੇ ਮਤਲਬ ਤੁਹਾਨੂੰ ਇਹ ਵੀ ਪਤਾ ਕਿ ਕੁੜੀਆਂ ਦਾ ਈਅਰਿੰਗ ਤੋਂ ਬਿਨਾਂ ਇੱਕ ਸੂਟ ਹੋਇਆ ਇੱਕ ਮੇਕਅਪ ਉਹਨਾਂ ਤਿੰਨਾਂ ਚੀਜ਼ਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ ਅਤੇ ਉਹ ਮੇਰਾ ਕਲਰ ਫੇਵਰੇਟ ਹੀ ਈਅਰਿੰਗ ਜਿਹੜੇ ਮੈਂ ਲਏ ਅਤੇ ਲੈ ਬਹੁਤ ਹੀ ਪਸੰਦ ਸੀ ਮੈਨੂੰ ਅਤੇ ਉਹ ਮੈਨੂੰ ਲੱਭਦੇ ਨਹੀਂ ਪਏ ਅਤੇ ਅੱਜ ਮੈਂ ਚੱਲ ਇਸੇ ਬਣੇ ਨਾਲੇ ਸਫਾਈ ਕਰਦੀ ਹਾਂ ਆਪਣੇ ਰੂਮ 'ਚੋਂ ਅਤੇ ਨਾਲੇ ਆਪਣੇ ਈਅਰਿੰਗ ਲੱਭਦੀ ਕਿੱਥੇ ਗਏ ਕੱਲ੍ਹ ਵੀ ਮੈਂ ਲੱਭਦੀ ਪਈ ਲੱਭੇ ਨਹੀਂ ਅਤੇ ਅੱਜ ਕੋਸ਼ਿਸ਼ ਕਰਦੀ ਹਾਂ ਲੱਭਦੀ ਲੱਭਣ ਦੀ ਅਤੇ ਬਾਕੀ ਕੱਪੜੇ ਵੀ ਬਹੁਤ ਧੋਣ ਵਾਲੇ ਪਏ ਉਹ ਵੀ ਮਾੜੇ ਨਾਲੇ ਮੈਂ ਧੋਵਾਂਗੀ ਦੇਖੋ ਨਾਲੇ ਸਾਡੇ ਰੂਮ ਦੇ ਵਿੱਚ ਕਿੰਨਾ ਖਲਾਰਾ ਪਿਆ ਹੋਇਆ ਆ ਕਿਤੇ ਕੰਬਲ ਖਿਲਰੇ ਖੇਸ ਆ ਕੱਪ ਪਲੇਟਾਂ ਪਈਆਂ ਇੱਧਰ ਕੱਪੜੇ ਵੀ ਥੋੜ੍ਹੇ ਬਹੁਤ ਪਏ ਧੋਣ ਵਾਲੇ ਇੱਧਰ ਵੀ ਧੋਣ ਵਾਲੇ ਪਏ ਨੇ ਅਤੇ ਮੈਂ ਕਿਹਾ ਚਲੋ ਨਾਲੇ ਸਫਾਈ ਹੋ ਜੂਗੀ ਇਸੇ ਬਹਾਨੇ ਨਾਲ ਸਫਾਈ ਹੋਵੇ ਤਾਂ ਚਲੋ ਘਰ ਸੋਹਣਾ ਵੀ ਲੱਗਦਾ ਆ ਬਹਿਣ ਖਲੋਣ ਨੂੰ ਵੀ ਦਿਲ ਕਰਦਾ ਨਾਲੇ ਕੋਈ ਨਾ ਕੋਈ ਆ ਜਾਂਦਾ ਆ ਕੋਈ ਗੈਸਟ ਵਗੈਰਾ ਅਤੇ ਸਫਾਈ ਹੋਣੀ ਜ਼ਰੂਰੀ ਆ ਹਾਂਜੀ ਇੱਕ ਗੱਲ ਤੁਹਾਡੇ ਨਾਲ ਮੈਂ ਕਰਨੀ ਕਿ ਅੱਜ ਮੇਰਾ ਵੀਰ ਆਏਗਾ ਗੱਡੀ ਲੈਣ ਵਾਸਤੇ ਤੈਨੂੰ ਕਹਿੰਦਾ ਭੈਣ ਮੈਂ ਤੁਹਾਡੀ ਗੱਡੀ ਖੜ੍ਹਨੀ ਹੈ ਅਤੇ ਮੈਂ ਲੈ ਜਾਵਾਂ ਉਹ ਜਾਣਗੇ ਮਾਮੀਆਂ ਮੇਰੀਆਂ ਵਡਾਲਾ ਗ੍ਰੰਥੀਆਂ ਉੱਥੇ ਰਹਿੰਦੇ ਨੇ ਅਤੇ ਉਹਨਾਂ ਕੋਲ ਉਹ ਅੱਜ ਜਾਣਗੇ ਉਹਨਾਂ ਨੇ ਬੁਲਾਇਆ ਸੀ ਉਹ ਬੁਲਾਉਣ 'ਤੇ ਵੈਸੇ ਕਿੰਨੇ ਦਿਨਾਂ ਦੇ ਡੇ ਅਤੇ ਚਲੋ ਇਹ ਅੱਜ ਫ੍ਰੀ ਸੀਗੇ ਅਤੇ ਕਹਿੰਦੇ ਚਲੋ ਅੱਜ ਹੋ ਆਉਂਦੇ ਮੰਮੀ ਮੇਰੀ ਵੀ ਇੱਦਾਂ ਠੀਕ ਨਹੀਂ ਰਹਿੰਦੇ ਅਤੇ ਚਲੋ ਥੋੜ੍ਹੇ ਠੀਕ ਨਹੀਂ ਅੱਜ ਤਾਂ ਉਹ ਫਿਰ ਕਹਿੰਦੇ ਕਿ ਚਲੋ ਅੱਜ ਹੋ ਆਉਂਦੇ ਮਾਮੀਆਂ ਕੋਲ ਤੂੰ ਫਿਰ ਮੇਰਾ ਵੀਰ ਆਊਗਾ ਗੱਡੀ ਲੈ ਕੇ ਜਾਊਗਾ ਸਾਡੀ ਗੱਡੀ ਵਿੱਚ ਜਾਣਗੇ ਚੌਵੇਂ ਜਾਣੇ ਮੰਮੀ ਡੈਡੀ ਵੀਰ ਭਾਬੀ ਕਿਉਂਕਿ ਇਹਨਾਂ ਦੀ ਮੈਰਿਜ ਹਲੇ ਨਵੀਂ ਹੋਈ ਤਾਂ ਉਹਨਾਂ ਨੇ ਬੁਲਾਇਆ ਸੀ ਫੇਰਾ ਪਾਉਣ ਜਿਵੇਂ ਜਾਈਦਾ ਉਹ ਜਾਣਗੇ ਅਤੇ ਅਸੀਂ ਫਿਰ ਚਲੋ ਕਿਸੇ ਦਿਨ ਫਿਰ ਪ੍ਰੋਗਰਾਮ ਬਣਾਵਾਂਗੇ ਮਾਮੀਆਂ ਕੋਲ ਜ਼ਰੂਰ ਹੋ ਕੇ ਆਵਾਂਗੇ ਅਤੇ ਬਾਕੀ ਇਹ ਗੱਲ ਕਿ ਅੱਜ ਦਾ ਵਲੋਗ ਸਾਡਾ ਘਰ ਦਾ ਹੀ ਆ ਘਰ ਦੇ ਕੰਮ ਜਿਵੇਂ ਕੁੜੀਆਂ ਕਰਦੀਆਂ ਆ ਈਅਰਿੰਗ ਜ਼ਰੂਰ ਮੇਰੇ ਲੱਭਣੇ ਚਾਹੀਦੇ ਹੋ ਤਾਂ ਮੈਂ ਲੱਭਣੇ ਲੱਭਣੇ ਸਫਾਈ ਭਾਵੇਂ ਹੋਵੇ ਚਾਹੇ ਨਾ ਹੋਵੇ ਚਲੋ ਸਫਾਈ ਵੀ ਜ਼ਰੂਰੀ ਕਰਨੀ ਅਤੇ ਘਰ ਦੀ ਸਫਾਈ ਵੀ ਜ਼ਰੂਰੀ ਆ ਸਾਰੇ ਕੰਮ ਜ਼ਰੂਰੀ ਆ ਅਤੇ ਈਅਰਿੰਗ ਪਰ ਮੈਂ ਆਪਣੇ ਲੱਭਣੇ ਹੀ ਲੱਭਣੇ ਘਰੇਲੂ ਕੰਮ ਹੋਣ ਡੇ ਆ ਘਰ ਦੇ ਵਿੱਚ ਲਓ ਜੀ ਚਾਦਰ ਸਾਥ ਹੀ ਜੀ ਨਵੀਂ ਖਰੀਦ ਕੇ ਲਿਆਂਦੀ ਹੁਣੇ ਲਓ ਜੀ ਇਹ ਚਾਦਰ ਵਸਾਤੀ ਹੈ ਹੁਣ ਪੁਰਾਣੀ ਚਾਦਰ ਲਾ ਦਿੱਤੀ ਨਵੀਂ ਵਸਾਤੀ ਹੈ ਈਅਰਿੰਗ ਦਾ ਤਾਂ ਪਤਾ ਨਹੀਂ ਲੱਭਦੇ ਕਿ ਨਹੀਂ ਲੱਭਦੇ ਸਫਾਈ ਤਾਂ ਹੋਣ ਨਹੀਂ ਡਈ ਹੈ ਬਾਕੀ ਅੱਜ ਇਹਦਾ ਵਿਚਾਰੇ ਨੇ ਥੱਲੇ ਸੁੱਟਿਆ ਇਹਨੂੰ ਚਾਰ ਢੂੰਡ ਕੇ ਨਾ ਲਾ ਦੂ ਉੱਤੇ ਆ ਚਿਪਕਾ ਦਿਓ ਮਸ਼ੀਨ ਤੇ ਢੇਰ ਸਾਰੇ ਕੱਪੜੇ ਰੱਖੇ ਔਰ ਇੱਕ ਬਾਲਟੀ ਦੇ ਵਿੱਚ ਕੱਪੜੇ ਪਏ ਧੋਣ ਵਾਲੇ ਆ ਵੀ ਪਏ ਆ ਤੇ ਅੱਧੇ ਵਿੱਚ ਛੋਟਾ ਦਿੱਤੇ ਨੇ ਤੇ ਹੁਣ ਆ ਵੀ ਵਿੱਚ ਛੋਟ ਮੇਰੇ ਚਲੋ ਜੀ ਛੋਟੇ ਰੰਗ ਭਾਵੇਂ ਕਾਲਾ ਹੋ ਜਾਏ ਸਾਰਿਆਂ ਦੇ ਇੱਕੋ ਰੰਗ ਚੜ੍ਹਦੇ ਸਾਰੇ ਕੱਪੜੇ ਵਾਲੇ ਕਰਕੇ ਪਾਉਣੇ ਇਹ ਮਸ਼ੀਨ 'ਚ ਕੱਪੜੇ ਤਾਂ ਧੋਈਦੇ ਆ ਪਰ ਟਾਈਮ ਬਹੁਤ ਲੰਬੀ ਆ ਅਤੇ ਉਦੋਂ ਜਦੋਂ ਕੱਪੜੇ ਤੋਂ ਪਾਉਣੇ ਉਦੋਂ ਲਾਈਟ ਬੰਦ ਹੋ ਜਾਂਦੀ ਹੈ ਅੱਖਾਂ ਚੱਲ ਹੁੰਦੀ ਆ ਇੱਦਾਂ ਜੀ ਇੱਕ ਦਰਾਜ ਰਹਿ ਗਿਆ ਹੁਣ ਇਹ ਮੈਂ ਤੋੜਦੀ ਹਾਂ ਸ਼ਾਇਦ ਇਹਦੇ ਵਿੱਚ ਈਅਰਿੰਗ ਲੱਭ ਜਾਓ ਬਾਬਾ ਜੀ ਇਹਦੇ ਵਿੱਚ ਮੇਰੀ ਈਅਰਿੰਗ ਲੱਭ ਜਾਣਾ ਜਿਹੜੇ ਮੈਂ ਲੱਭਦੀ ਪਈ ਇਹ ਕੱਲ ਪਰਸੋਂ ਦੇ ਲੱਭਦੇ ਨਹੀਂ ਤੇ ਸ਼ਾਇਦ ਮੇਰੇ ਕੋਲ ਹੀ ਇਸ ਦਰਾਜ ਵਿੱਚ ਪੈ ਗਏ ਆ ਤੇ ਲੱਭਦੇ ਨਹੀਂ ਪਏ ਤੇ ਖੁੰਜੇ ਲੱਗੇ ਕਿਤੇ ਨੁੱਕਰ ਜੀ ਚ ਬੜੇ ਚਲੋ ਸਫਾਈ ਕੀਤੀ ਤੇ ਇਸੇ ਬਹਾਨੇ ਨਾ ਲੱਭ ਗਏ ਈਅਰਿੰਗ ਮੇਰੇ ਦਰਾਜ ਦੀ ਤੇ ਆਪਾਂ ਸਫਾਈ ਕਰ ਦਿੱਤੀ ਆ
ਤੇ ਬਾਕੀ ਥੋੜੀ ਬੋਤੀ ਰਹਿ ਗਈ ਹੈ ਉਹ ਕਰਨ ਵਾਲੀ ਹੈ ਜੇ ਬੈੱਡ ਤੇ ਚਾਦਰ ਵਸਾ ਦਿੱਤੀ ਆ ਤੇ ਬਾਕੀ ਸੋ ਕੇਸ ਰਹਿੰਦਾ ਆ ਮੈਂ ਚਲੋ ਅੱਜ ਸਫਾਈ ਵੀ ਕਰਦੇ ਨਾਲੇ ਏਅਰਿੰਗ ਤੇ ਮੇਰੇ ਲੱਭ ਹੀ ਗਏ ਮੈਂ ਕਰਾਂਗੀ ਡਰੈਸਿੰਗ ਟੇਬਲ ਦੀ ਸਫਾਈ ਉੱਥੇ ਬਹੁਤ ਸਾਰਾ ਘੱਟਾ ਪਿਆ ਨੀਂਗ ਪੇਂਟ ਅਤੇ ਹੋਰ ਸਮਾਨ ਪਿਆ ਬਹੁਤ ਹੀ ਘੱਟਾ ਪਿਆ ਤੇ ਹੁਣ ਮੈਂ ਇੱਥੋਂ ਕਰੂੰਗੀ ਸਫਾਈ ਸਾਰੀ ਹੈ ਰੈਡੀ ਕਰ ਦੇਣਾ ਕਮਰਾ ਅੱਜ ਸਾਰਾ ਹੀ ਉਹ ਸੋਫੇ ਦੀ ਵੀ ਸਾਟ ਧੋ ਕੇ ਵਸਾ ਦਿੱਤਾ ਆ ਸੋਫੇ ਦੇ ਉੱਤੇ ਹੁਣ ਸੋਫੇ ਦੀ ਸਫਾਈ ਹੋ ਗਈ ਘੱਟਾ ਬਹੁਤ ਹੀ ਆ ਅਤੇ ਬਾਕੀ ਟੇਬਲ ਝਾੜਾਂਗੇ ਸੋ ਕੇ ਸਰਿਆ ਗਿਆ ਆ ਅਤੇ ਬਾਕੀ ਤਾਂ ਸਰ ਆਲਰੇਡੀ ਸਾਰੀ ਸਫਾਈ ਹੋ ਹੀ ਗਈ ਏਅਰਿੰਗ ਮੇਰੇ ਵੀ ਲੱਭ ਗਏ ਨੇ ਅੱਜ ਮੇਰੇ ਵੀਰ ਅਤੇ ਭਾਬੀ ਜੀ ਆਉਣ ਲੱਗੇ ਨੇ ਰਾਤ ਰਹਿਣ ਅਤੇ ਫਿਰ ਉਹਨਾਂ ਨੂੰ ਚਾਹ ਪਾਣੀ ਵਧੀਆ ਰੋਟੀ ਪਾਣੀ ਤਿਆਰ ਕਰਕੇ ਖਵਾਵਾਂਗੇ ਅਜੇ ਤਾਂ ਆਏ ਨਹੀਂ ਆ ਜਦੋਂ ਆਉਣਗੇ ਫਿਰ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ ਪੱਗ ਵਿਆਹੀ ਬੱਧੀ ਹਾਂ ਪਿਆਰ ਤੇ ਸਾਰਿਆਂ ਨਾਲ ਬਿਲਕੁਲ ਚਲੋ ਠੀਕ ਹੈ ਤੁਹਾਨੂੰ ਬਾਹਰ ਦਾ ਨਜ਼ਾਰਾ ਵਿਖਾਉਂਦੇ ਫਿਰ ਜਿੱਦਾਂ ਦਾ ਵੀ ਆਇਆ ਵਾ ਮਾੜਾ ਮੋਟਾ ਬਿਲਕੁਲ ਸ਼੍ਰੀਨਗਰ ਸ਼੍ਰੀਨਗਰ ਕਹਿੰਦੀ ਆ ਸ਼੍ਰੀਨਗਰ ਵਾ ਅੱਤ ਦੀ ਲੂਹ ਵਗਣ ਡਈ ਇਹ ਕਿਸੇ ਨਾਲ ਸ਼੍ਰੀਨਗਰ ਚਲੋ ਚਲੋ ਆਇਆ ਸੈਰ ਕਰਨ ਪਿੰਡ ਦੇ ਵਿੱਚ ਆਏ ਭਾਈ ਹੋਣਾ ਦੇ ਸੈਰ ਕਰਨ ਵਾਸਤੇ ਲਓ ਜੀ ਸੈਰ ਆਪਾਂ ਕਰ ਲਈ ਆ ਹੁਣ ਚੱਲੇ ਆਪਾਂ ਘਰ ਆਪਣੇ ਸੈਰ ਹੋ ਗਈ ਹੁਣ ਸੈਰ ਕਰ ਲਈ ਆ ਲਓ ਜੀ ਦੀ ਮਠਾਰੋ ਹੁਣੀ ਲੈ ਕੇ ਆਏ ਨੇ ਅਮਰੂਦ ਆਪੇ ਕੱਟਣ ਬਹਿ ਗਏ ਹੈ ਹੌਸਲਾ ਹੈ ਹੀ ਨਹੀਂ ਹਾਂ ਜੀ ਇਹਨੇ ਬੋਲਦਾ ਰਹਿਣਾ ਇਹ ਕਿਉਂਕਿ ਬੈਟਰਾ ਮਾੜਾ ਬਹੁਤ ਜ਼ਿਆਦਾ ਬੰਦ ਹੋਇਆ ਨੇਰ ਪੈਣਾ ਹੋਰ ਕੀ ਫਿਰਨਾ ਮੈਂ ਹੈ ਇੱਦਾਂ ਗੁੱਸੇ 'ਚ ਥੋੜ੍ਹੀ ਮੈਂ ਮੇਰਾ ਸੁਭਾਅ ਹੀ ਦਾਦਾ ਲਓ ਜੀ ਦੀਪ ਵਿਆਹ ਦੀ ਵੇਖਣ ਡਿਆ ਫੋਟੋ ਚਲੋ ਠੀਕ ਹੈ ਫਿਰ ਵਲੌਗ ਦਾ ਕਰੀਏ ਐਂਡ ਅੰਬ ਖਾ ਕੇ ਮਿਲਦੇ ਫਿਰ ਤੁਹਾਨੂੰ ਸਵੇਰੇ ਤੜਕੇ 6:30 ਵਜੇ ਨੈਕਸਟ ਵਲੌਗ ਵਿੱਚ ਬਾਏ ਬਾਏ